ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੈਨਲ ਸ਼ਾਨ ਪੰਜਾਬੀ। ਗੱਲ ਕਰਦੇ ਆ ਪੰਜਾਬੀ ਗਾਇਕ ਐਮੀ ਵਿਰਕ ਦੇ ਬਾਰੇ। ਐਮੀ ਵਿਰਕ ਇਹਨਾਂ ਸਮੇਂ ਦੇ ਵਿੱਚ ਕਾਫੀ ਜ਼ਿਆਦਾ ਵਿਵਾਦਾਂ ਦੇ ਵਿੱਚ ਚੱਲ ਰਹੇ ਨੇ, ਕਿਉਂਕਿ ਕਿਸਾਨਾਂ ਦਾ ਕਹਿਣਾ ਹੈ ਕਿ ਐਮੀ ਵਿਰਕ ਨੇ ਕਿਸਾਨਾਂ ਨੂੰ ਸਪੋਰਟ ਨਹੀਂ ਕੀਤਾ। ਐਮੀ ਵਿਰਕ ਦੇ ਵੱਲੋਂ ਇੱਕ ਵਾਰ ਵੀ ਆ ਕੇ ਕਿਸਾਨਾਂ ਦੇ ਹੱਕ ਦੇ ਵਿੱਚ ਕੋਈ ਵੀ ਗੱਲ ਨਹੀਂ ਕੀਤੀ ਗਈ, ਜਿਸ ਤੋਂ ਬਾਅਦ ਕਿਸਾਨਾਂ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ ਤੇ ਕਿਸਾਨਾਂ ਨੇ ਲਗਾਤਾਰ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਐਮੀ ਵਿਰਕ ਦਾ। ਅਤੇ ਜਦੋਂ ਐਮੀ ਵਿਰਕ ਨੂੰ ਪਤਾ ਲੱਗਾ ਕਿ ਐਮੀ ਵਿਰਕ ਦਾ ਜ਼ਿਆਦਾ ਵਿਰੋਧ ਹੋ ਗਿਆ, ਤਾਂ ਉਸ ਤੋਂ ਬਾਅਦ ਐਮੀ ਵਿਰਕ ਨੇ ਆਪਣੇ ਵੱਲੋਂ ਕੁਝ ਪੋਸਟਾਂ ਵੀ ਸਾਂਝੀਆਂ ਕੀਤੀਆਂ ਨੇ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਜਿਹੜੀਆਂ ਫਿਲਮਾਂ ਦੇ ਬਾਰੇ ਕਿਸਾਨ ਗੱਲ ਕਰ ਰਹੇ ਨੇ ਕਿ ਉਹਨਾਂ ਦਾ ਕਿਸਾਨੀ ਅੰਦੋਲਨ ਸ਼ੁਰੂ ਹੋਣ ਤੋਂ ਪਹਿਲਾਂ ਹੀ ਸ਼ੂਟ ਹੋ ਚੁੱਕਿਆ ਸੀ ਅਤੇ ਉਹਨਾਂ ਫਿਲਮਾਂ ਨੂੰ ਹੁਣ ਸਿਰਫ ਔਰ ਸਿਰਫ ਰਿਲੀਜ਼ ਕੀਤਾ ਜਾ ਰਿਹਾ। ਅਤੇ ਇਸ ਤੋਂ ਇਲਾਵਾ ਐਮੀ ਵਿਰਕ ਨੇ ਇਹ ਵੀ ਕਿਹਾ ਕਿ ਮੈਂ ਉਹਨਾਂ ਲੋਕਾਂ ਨਾਲ, ਯਾਨੀ ਉਹ ਬਾਲੀਵੁੱਡ ਦੇ ਅਦਾਕਾਰਾਂ ਨਾਲ ਬਿਲਕੁਲ ਵੀ ਕੰਮ ਨਹੀਂ ਕਰਾਂਗਾ ਜਿਨ੍ਹਾਂ ਨੇ ਕਿਸਾਨਾਂ ਦੇ ਖਿਲਾਫ ਆਪਣੇ ਵੱਲੋਂ ਆਵਾਜ਼ ਉਠਾਈ ਹੈ। ਇਸ ਮਾਮਲੇ ਨੂੰ ਲੈ ਕੇ ਹੁਣ ਐਮੀ ਵਿਰਕ ਦੇ ਵੱਲੋਂ ਭਾਵੇਂ ਆਪਣੇ ਵੱਲੋਂ ਪੋਸਟਾਂ ਸਾਂਝੀਆਂ ਕਰ ਦਿੱਤੀਆਂ ਗਈਆਂ ਹਨ, ਪਰ ਫਿਰ ਵੀ ਕਿਸਾਨ ਉਹਨਾਂ ਦਾ ਵਿਰੋਧ ਕਰ ਰਹੇ ਨੇ। ਪਰ ਬਾਲੀਵੁੱਡ ਇੰਡਸਟਰੀ ਤੋਂ ਇਲਾਵਾ ਜੇਕਰ ਬਾਲੀਵੁੱਡ ਇੰਡਸਟਰੀ ਦੀ ਗੱਲ ਕਰੀਏ ਤਾਂ ਬਾਲੀਵੁੱਡ ਇੰਡਸਟਰੀ ਦੇ ਕੁਝ ਇਹੋ ਜਿਹੇ ਅਦਾਕਾਰ ਅਤੇ ਕੁਝ ਇਹੋ ਜਿਹੀਆਂ ਐਕਟਰੈਸ ਨੇ ਜੋ ਲਗਾਤਾਰ ਐਮੀ ਵਿਰਕ ਨੂੰ ਸਪੋਰਟ ਕਰ ਰਹੇ ਨੇ। ਮੈਂਡੀ ਤੱਕਰ ਦੇ ਵੱਲੋਂ ਵੀ ਇੱਕ ਪੋਸਟ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਐਮੀ ਵਿਰਕ ਦੀ ਸਪੋਰਟ ਕੀਤੀ ਹੈ ਅਤੇ ਉਹਨਾਂ ਨੇ ਕਿਹਾ ਹੈ ਕਿ ਤੁਸੀਂ ਕਿਸੇ ਦੀ ਇੰਨੇ ਸਾਲਾਂ ਦੀ ਕੀਤੀ ਹੋਈ ਮਿਹਨਤ ਨੂੰ ਇੱਕ ਮਿੰਟ ਦੇ ਵਿੱਚ ਖਰਾਬ ਕਰ ਦਿੰਦੇ ਹੋ। ਉਸਨੇ ਇੰਨੇ ਸਾਲਾਂ ਦੇ ਵਿੱਚ ਆਪਣਾ ਨਾਮ ਬਣਾਇਆ ਅਤੇ ਤੁਸੀਂ ਇੱਕ ਮਿੰਟ ਦੇ ਵਿੱਚ ਬਿਨਾਂ ਕਿਸੇ ਗੱਲ ਦੇ ਬਾਰੇ ਕੁਝ ਪਤਾ ਕੀਤੇ ਉਸਦੀ ਇੱਜ਼ਤ ਨੂੰ ਰੋੜ ਦਿੱਤਾ। ਅਤੇ ਇਸ ਦੇ ਨਾਲ ਹੀ ਮੈਂਡੀ ਤੱਕਰ ਨੇ ਇਹ ਵੀ ਕਿਹਾ ਕਿ ਕੁਝ ਵੀ ਬੋਲਣ ਤੋਂ ਪਹਿਲਾਂ ਇੱਕ ਵਾਰ ਸਾਨੂੰ ਪਤਾ ਜ਼ਰੂਰ ਕਰ ਲੈਣਾ ਚਾਹੀਦਾ ਹੈ ਕਿ ਆਖਿਰ ਪੂਰਾ ਮਾਮਲਾ ਕੀ ਹੈ। ਫਿਲਹਾਲ ਮੈਂਡੀ ਤੱਕਰ ਦੇ ਵੱਲੋਂ ਐਮੀ ਵਿਰਕ ਨੂੰ ਸਪੋਰਟ ਕੀਤੀ ਗਈ, ਉਸ ਤੋਂ ਬਾਅਦ ਸਾਵਨ ਰੂਪਾਵਲੀ ਉਹਨਾਂ ਦੇ ਵੱਲੋਂ ਵੀ ਸਪੋਰਟ ਕੀਤੀ ਗਈ ਹੈ ਐਮੀ ਵਿਰਕ ਨੂੰ। ਪੋਸਟਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਸਾਵਨ ਰੂਪਾਵਲੀ ਵੀ ਆਪਣੇ ਵੱਲੋਂ ਸਪੋਰਟ ਕਰ ਰਹੇ ਨੇ ਐਮੀ ਵਿਰਕ ਨੂੰ, ਅਤੇ ਹੋਰ ਵੀ ਪੰਜਾਬੀ ਇੰਡਸਟਰੀ ਦੇ ਮਸ਼ਹੂਰ ਐਕਟਰਾਂ ਦੇ ਵੱਲੋਂ ਅਤੇ ਸਿੰਗਰਸ ਦੇ ਵੱਲੋਂ ਐਮੀ ਵਿਰਕ ਨੂੰ ਸਪੋਰਟ ਕੀਤਾ ਗਿਆ। ਫਿਲਹਾਲ ਪੂਰੇ ਮਾਮਲੇ ਨੂੰ ਦੇਖਦੇ ਹੋਏ ਕੀ ਤੁਸੀਂ ਐਮੀ ਵਿਰਕ ਨੂੰ ਸਪੋਰਟ ਕਰਦੇ ਹੋ? ਆਪਣੇ ਵੱਲੋਂ ਐਮੀ ਵਿਰਕ ਦੇ ਲਈ ਆਪਣੇ ਕਮੈਂਟ ਜ਼ਰੂਰ ਦੇਣਾ। ਹਰ ਸਮੱਸਿਆ ਕਾ ਹੈ ਸਮਾਧਾਨ, ਵੋ ਵੀ ਘਰ ਬੈਠੇ ਬੈਠੇ। ਕੈਸਾ ਹੋਗਾ ਆਜ, ਕੈਸਾ ਹੋਗਾ ਕੱਲ, ਕਿਆ ਪਰੇਸ਼ਾਨੀਓਂ ਨੇ ਨਿਕਾਲ ਰੱਖੀ ਹੈ ਆਪਕੀ ਜਾਨ, ਆਪਕੇ ਜਟਿਲ ਸੇ ਜਟਿਲ ਸਮੱਸਿਆ ਕਾ ਸਮਾਧਾਨ ਦੇਂਗੀ ਲੇਡੀ ਗੁਰੂ ਮਾਤਾ ਜੀ। ਇੱਕ ਔਰਤ ਹੀ ਔਰਤ ਕਾ ਦਰਦ ਸਮਝ ਸਕਤੀ ਹੈ, ਜਬ ਕਹੀਂ ਨਾ ਹੋ ਕਾਮ ਤੋ ਯਹਾਂ ਸੇ ਲੇ ਸਮਾਧਾਨ, ਆਪਕੀ ਹਰ ਸਮੱਸਿਆ ਕਾ ਸਮਾਧਾਨ। ਲਵ ਪ੍ਰੋਬਲਮ ਹੋ ਯਾ ਬ੍ਰੇਕਅਪ ਪ੍ਰੋਬਲਮ, ਇੰਟਰਕਾਸਟ ਮੈਰਿਜ ਪ੍ਰੋਬਲਮ ਹੋ ਯਾ ਪਰਿਵਾਰ ਵਾਲੋਂ ਕੋ ਮਨਾਨਾ, ਡਾਇਵੋਰਸ ਪ੍ਰੋਬਲਮ ਹੋ ਯਾ ਸੰਤਾਨ ਸੁਖ ਮੇ ਵਿਲੰਬਤਾ, ਯਾ ਫਿਰ ਪਾਣਾ ਚਾਹਤੇ ਹੋ ਆਪਣਾ ਖੋਇਆ ਹੁਆ ਪਿਆਰ, ਡਿਪਰੈਸ਼ਨ ਟੈਂਸ਼ਨ ਯਾ ਮਨੀ ਪ੍ਰੋਬਲਮ, ਕੈਸੇ ਬਦਲੇਗਾ ਆਪਕੇ ਜੀਵਨ ਕਾ ਹਾਲ, ਅਭੀ ਸੰਪਰਕ ਕਰੇ ਲੇਡੀ ਗੁਰੂ ਮਾਤਾ ਜੀ ਕੋ, ਇਨਕਾ ਨੰਬਰ ਸਕ੍ਰੀਨ ਪਰ ਦਿਆ ਹੁਆ ਹੈ, ਗੁਰੂ ਮਾਤਾ ਜੀ ਸੇ ਸੰਪਰਕ ਕਰੇ, ਕੋਈ ਭੀ ਪਰੇਸ਼ਾਨੀ ਕਾ ਤੁਰੰਤ ਸਮਾਧਾਨ ਪਾਏ।